इंटरव्यू देखी थी, मैंने फोन करिया, मंगे कहता और किन्ने के पटाखे चलाने आ, मां जी 12 बजे तो बाद पटाखे चलणगे जी। जे सीएम बन गया भगवंत मान की करेगा? तुम कह दी इतने हनुमान से लियावे जी अभी डीसी, साडा काम करने वास्ते डीसी उरे आया करूगा जी। बाद सिक्योरिटी जो सिक्योरिटी बहाना बनाऊँगी आओ कहनी जी सिक्योरिटी भी मुख्यमंत्री है, बहुत लोड़ है सिक्योरिटी की, तो यह ना हो भी सिक्योरिटी चक चक के परम करी जाए लोगों। चन्नी भी तो आम आदमी कहने वो कहने मैं मंजे भी बुने आ सारा कुछ कर, कहने यार क्या गल करते हो, क्या गल करते हो जी मेरे लवे लो मैं दसूँ किमें बुनी दा मंजा जे चारे पा बिना तोड़ते तो की मैनूगा जी। वह चन्नी नू लाओ जी रेहदा थैला पा के मोढ़े जो गेड़ा दिता, जे चन्नी ना दस बंदे चाके लेके गए सानू कहो जी वह स्टेंट ने जी मान साहब ने पाओ थैला तुम मोढ़े जा लगो जिहड़ा लगता वो नाल। तुहाडे तां जिगरी यार भी आ भगवंत मान ने, ते तुहानू कि चीज़ कहा भगवंत मान ने, क्योंकि आम तौर पर देखा जिहड़ियां पार्टियां दे सीएम बन गए जां तां सहयोगियां नू किसे नू रेत दी खड्ड किसे कोल दारू वाला काम तुहानू किहड़ा देना महकमा। हुण मैनू आ लगदा जी उहनां नू मूल मोशन जे लागे अंग्रेजी की कहते होंगे ने डट्टियां लग गई जी उन्होंने, हूँ सुखबीर बाद गोली खा लैंदा वट के वह फिर नहीं हटती, कहता सज्जनो सीएम भगवंत मान बनाता हूँ अपना बनू की। जे सीएम बन के चलू दबका भगवंत मान कमेटी से फुल चलती है दबका चलू, मैं कहना जी हूँ फुल दबका चलू जी। आम आदमी पार्टी के वालों सीएम चेहरे का ऐलान कर दिता गया, तो भगवंत मान सीएम का चेहरा ऐलानिया गया जी। उस तो बाद पिंड सतौल दे विच पहुंचे, सतौल दे विच रौनकां लगियां होईयां ने, माहौल दिवाली वर्गा होया पिया, पटाके चला रहे ने, जश्न मनाए जा रहे ने, डीजे लगे हुए ने, वड्डी स्क्रीन सतौल वाले ने लगा दित्ती है। तो भाई भानका मंगू दे नाल असीं राती भी गल कीती सीगी, हुण भी भाई होर ने कहा सीगा भाई जेकर भगवंत मान नूं सीएम दा चेहरा लांदे आ तां असीं पटाके भी वजावांगे, लड्डू वंडांगे। सो गलबात करदे की हाल भाई, बधाईआं पहलां भाई, बधाईआं सोनू जी भाई, धन्नवाद थोड़ा भाई जी ने रात इंटरव्यू देखी थी जी, ठीक है जी तुसीं आए सी रात जी इंटरव्यू देखी थी, मैनूं फोन करिया, मंगे कहता और किन्ने के पटाके चलाउणे आ, मैं हाँ जी 12 बजे तो बाद पटाके चलणगे जी। हाँ जी वो गल हो गई जी, धन्नवाद जी केजरीवाल जी का जिन्होंने बहुत सोहना चेहरा दिता सानू, असी हुण फुल सपोर्ट करांगे जी, जच के पूरे जोर शोर मान साहब की पार्टी खड़ी करांगे जी। तो हुण जिहड़ा तुसीं कहिंदे सी भी जे ऐलान तां इह हो जूगा, जे सीएम बन गया भगवंत मान की करेगा? सीएम बन गया जी ए दसो जी की नहीं होगा जी, यह जहाँ कोई काम ही नहीं होगा जिहड़ा नहीं होगा जी। हाँ जी थोनू कहा सीगा जी डीसी लैवल जाना पेगा, थोनू कह दी इतने हनुमान से लियावे जी अभी डीसी, साडा काम करने वास्ते डीसी उरे आया करूगा जी, साढ़े नहीं हरेक पिंड का, हरेक पिंड का, हरेक भैन भाई का, मतलब के भी आ ढींडसे वांगू चमचियां की लोड़ नहीं हैगी हुण, आप जाओ मान साहब ना जाके मिलो सीधा आपका काम कराओ, कोई मेरे वर्गा चमचा ले जाने की लोड़ नहीं, कल्ले जाओ कल्ले जाके मान साहब नूं मिलो आपका दुख दसो, वो दुखों का हल लाजमी करनगे जी। विरोधी का कहने भी भगवंत मान जो एम पी रहा उदों नहीं मिले, वो कहने सीएम बन के कितने मिलूँ? मेरी गल सुनो जी, विरोधी का बहुत कुछ कहते हैं जी, ये कैप्टन होना वांगू सलवारा पा के अंदर नहीं बहते जी, ये मान साहब तुम देखते दे, होने किन्ने पिंड ने जी किन्ने हल्के दे, कोई यह जहाँ पिंड नहीं जी जिस तीन चार बारी ना गए हो जी, देखो जी हरेक हरेक की रैली करते हैं जी, चाहे दिड़बे की चाहे सुनाम की चाहे मानसा की कितों की भी रैली है जी, सारिया रैलियां करते हैं, दिल्ली के जाते हैं जी दिल्ली के रैलियां करते हैं जी, पूरी मेहनत करते हैं जी, बैठन अक्कन वाला तो उन्हों का काम ही नहीं जी, ਉਹਦਾ ਰੋਟੀ ਐ ਨਹੀਂ ਹੈਗੀ ਜੀ, ਆਪਾਂ ਨੂੰ ਰੋਟੀ ਜਿੱਥੇ ਮਿਲ ਗਈ ਉੱਥੇ ਮੋਸਦੀਆਂ ਦੋ ਜੀ ਬਸ। ਤੁਹਾਡੇ ਤਾਂ ਜਿਗਰੀ ਯਾਰ ਵੀ ਆ ਭਗਵੰਤ ਮਾਨ ਨੇ, ਤੇ ਤੁਹਾਨੂੰ ਕਿਹੜੀ ਚੀਜ਼ ਕਿਹਾ ਭਗਵੰਤ ਮਾਨ ਨੇ, ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਜਿਹੜੀਆਂ ਪਾਰਟੀਆਂ ਦੇ ਸੀਐਮ ਬਣ ਗਏ ਜਾਂ ਤਾਂ ਸਹਿਯੋਗੀਆਂ ਨੂੰ ਕਿਸੇ ਨੂੰ ਰੇਤ ਦੀ ਖੱਡ ਕਿਸੇ ਕੋਲ ਦਾਰੂ ਵਾਲਾ ਕੰਮ, ਤੁਹਾਨੂੰ ਕਿਹੜਾ ਦੇਣਾ ਮਹਿਕਮਾ? ਮੈਨੂੰ ਕੋਈ ਮਹਿਕਮੇ ਦੀ ਲੋੜ ਨਹੀਂ ਜੀ, ਸਾਡੇ ਬਾਈ ਨੂੰ ਸਾਰੇ ਮਹਿਕਮੇ ਸੰਭਾਲਦੇ ਸੀ, ਤਾਂ ਅਸੀਂ ਤਾਂ ਕੰਮ ਕਰਾਂਗੇ ਉਹਦੇ ਥੱਲੇ ਲੱਗ ਕੇ, ਕੋਈ ਸਾਨੂੰ ਕਿਸੇ ਦੀ ਚੀਜ਼ ਦੀ ਲੋੜ ਨਹੀਂ ਜੀ, ਨਾ ਸਾਨੂੰ ਕੋਈ ਅਹੁਦੇ ਦੀ ਲੋੜ ਆ, ਬਾਈ ਵਾਂਗੂ ਅਸੀਂ ਤਾਂ ਝਾੜੂ ਜਿੱਥੇ ਕਹੂਗਾ ਐਂ ਹਿਲਾਵਾਂਗੇ ਜੀ। ਹਾਂ ਜੀ ਅਸੀਂ ਕੋਈ ਚਿਹਰਾ ਨਹੀਂ ਲੈਣਾ, ਕੁਛ ਉਹਨਾਂ ਦਾ ਨਹੀਂ ਕਰਨਾ, ਅਸੀਂ ਕਿਸੇ ਨੂੰ ਐਂ ਨਹੀਂ ਕਹਿਣਾ ਵੀ ਮੇਰੇ ਨਾਲ ਚੱਲ ਯਾਰ ਤੇਰਾ ਮੈਂ ਕੰਮ ਕਰਾ ਕੇ ਲਿਆਵਾਂ, ਆਲੇ ਨੂੰ ਕਹਿਆ ਸਿੱਧਾ ਜਾ ਬਾਈ ਕੰਮ ਕਰਾ ਕੇ ਆਪਦਾ। ਕਦੋਂ ਕੋ ਪਤਾ ਲੱਗ ਗਿਆ ਸੀਗਾ ਤੁਹਾਨੂੰ ਬਈ ਭਗਵੰਤ ਮਾਨ ਨੂੰ ਸੀਐਮ ਐਲਾਨ ਚਿਹਰਾ ਐਲਾਨ ਦੇਣਾ? ਬਾਈ ਜੀ ਤੈਨੂੰ ਮੈਂ ਰਾਤ ਹੀ ਦੱਸਤਾ ਸੀ, ਮੈਂ 12 ਵਜੇ ਨੂੰ ਤੜਕੇ ਭੜਾਕੇ ਪੈ ਜਾਣਗੇ ਜੀ, ਪੈ ਗਏ ਨਾ ਜੀ,
ਬਹਿ ਗਏ ਸੁਣ ਲਈ ਸਾਡੀ ਅਸੀਂ ਕੇਜਰੀਵਾਲ ਜੀ ਦਾ ਵੀ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਬਹੁਤ ਵਧੀਆ ਚਿਹਰਾ ਦਿੱਤਾ ਜੀ ਸਾਨੂੰ ਠੀਕ ਆ ਜੀ ਅਸੀਂ ਜੱਚ ਕੇ ਕੰਮ ਕਰਾਂਗੇ ਜੀ ਨਾਲ ਜਿਹੜਾ ਵੀ ਸਾਥ ਸਾਡਾ ਹੋਊਗਾ ਅਸੀਂ ਸਾਥ ਦੇਵਾਂਗੇ ਜੀ ਅਸੀਂ ਐਂ ਨਹੀਂ ਕਿਤੇ ਕਹਾਂਗੇ ਵੀ ਮਾਨ ਸਾਹਿਬ ਸਾਡੇ ਪਿੰਡ ਨਹੀਂ ਆਇਆ ਜਿਹੜੇ ਹੋਰ ਪਿੰਡ ਨੇ ਉਹਨਾਂ 'ਚ ਜਾਊ ਉਹ ਵੀ ਸਾਡੇ ਪਿੰਡੀ ਨੇ ਜੀ ਅਤੇ ਜੇ ਸੀ ਐਮ ਬਣ ਕੇ ਚੱਲੂ ਦਬਕਾ ਭਗਵੰਤ ਮਾਨ ਕਮੇਟੀ 'ਤੇ ਫੁੱਲ ਚੱਲਦੀ ਆ ਦਬਕਾ ਚੱਲੂ ਮੈਂ ਕਹਿੰਦਾ ਜੀ ਹੁਣ ਫੁੱਲ ਦਬਕਾ ਚੱਲੂ ਜੀ ਹੁਣ ਫੁੱਲ ਚੱਲੂ ਜੀ ਕਮੇਟੀ ਵਾਲਾ ਤਾਂ ਉਹਦੀ ਹੁਣ ਪੱਕਾ ਚੱਲੂ ਜੀ ਦਬਕਾ ਕਿਤੇ ਚੱਲੂ ਅਫਸਰਾਂ 'ਤੇ ਚੱਲੂ ਜਾਂ ਗਰੀਬਾਂ 'ਤੇ ਮੇਰੀ ਗੱਲ ਉਹ ਸੀ ਜਿਹੜੇ ਭ੍ਰਿਸ਼ਟ ਲੋਕ ਨੇ ਦਬਕਾ ਉਹਨਾਂ 'ਤੇ ਚੱਲੂ ਜੀ ਸਾਡੇ ਗਰੀਬਾਂ 'ਤੇ ਕੀ ਚੱਲੂ ਜੀ ਗਰੀਬਾਂ ਦਾ ਤਾਂ ਉਹ ਭਲਾ ਕਰਨਗੇ ਜੀ ਠੀਕ ਆ ਜੀ ਗਰੀਬ ਤਾਂ ਰੋਂਦੇ ਨੇ ਜੀ ਪਿੜਦੇ ਨੇ ਜੀ ਵੀ ਸਾਡਾ ਆਹ ਹੋ ਜਾਏ ਜੀ ਆਹ ਹੋ ਜਾਏ ਦੇਖ ਲਓ ਕੋਈ ਨਹੀਂ ਕਰਾਉਂਦਾ ਜੀ ਤੁਸੀਂ ਇੱਕ ਗੱਲ ਕਹੀ ਸੀ ਵੀ ਫੜ ਕੇ ਐਵੇਂ ਲੈ ਜੇ ਚਾਹੇ ਹਾਂਜੀ ਜਦੋਂ ਮਰਜ਼ੀ ਜੀ ਇਹਦਾ ਤੁਸੀਂ ਹੁਣੀ ਦੇਖ ਲਿਓ ਜੀ ਆ ਅੱਜ ਹੀ ਆਇਆ ਜਦੋਂ ਆ ਗਿਆ ਜੀ ਤੁਹਾਨੂੰ ਉਹਦੀ ਪਤਾ ਲੱਗ ਜੂਗਾ ਕੋਈ ਇੱਧਰ ਲੈ ਜੂ ਕੋਈ ਇੱਧਰ ਲੈ ਜੂ ਕੋਈ ਪਰਵਾਹ ਨਹੀਂ ਜੀ ਅੱਛਾ ਹਾਂਜੀ ਕੋਈ ਪਰਵਾਹ ਨਹੀਂ ਜੀ ਬਾਅਦ ਦੇ ਵਿੱਚ ਸਿਕਿਉਰਿਟੀ ਜਦੋਂ ਸਿਕਿਉਰਿਟੀ ਬਹਾਨਾ ਬਣਾਉਂਦੀ ਆ ਉਹ ਕਹਿੰਦੀ ਜੀ ਸਿਕਿਉਰਿਟੀ ਵੀ ਮੁੱਖ ਮੰਤਰੀ ਹੈ ਬਹੁਤ ਲੋੜ ਹੈ ਸਿਕਿਉਰਿਟੀ ਦੀ ਅਤੇ ਇਹ ਨਾ ਹੋਵੇ ਵੀ ਸਿਕਿਉਰਿਟੀ ਉਹ ਚੱਕ ਚੱਕ ਕੇ ਪਰਮ ਕਰੀ ਜਾਵੇ ਲੋਕਾਂ ਨੂੰ ਬਾਈ ਜੀ ਅਸੀਂ ਤਾਂ ਸਿਕਿਉਰਿਟੀ ਵਾਲੀ ਨਹੀਂ ਹੈਗੇ ਅੱਜ ਤੱਕ ਬਾਈ ਦੀ ਕਿਸੇ ਹਾਲ ਤੱਕ ਬਾਈ ਨੂੰ ਕਿਸੇ ਨੇ ਸਿਕਿਉਰਿਟੀ ਵਾਲੇ ਨੇ ਕਿਸੇ ਨੇ ਧੱਕਾ ਮਾਰਿਆ ਵੀ ਬਾਈ ਨੂੰ ਨਾ ਮਿਲੋ ਜੀ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣੇ ਉਹਨਾਂ ਨੇ ਵੀ ਇਹੀ ਕਿਹਾ ਸੀਗਾ ਉਹਨਾਂ ਦੀ ਗੱਲ ਕੁਛ ਹੋਰ ਆ ਜੀ ਸਾਡੀ ਗੱਲ ਕੁਛ ਹੋਰ ਆ ਅਸੀਂ ਆਮ ਆਦਮੀ ਬੰਦੇ ਹਾਂ ਜੀ ਚੰਨੀ ਵੀ ਤਾਂ ਆਮ ਆਦਮੀ ਕਹਿੰਦੇ ਆ ਉਹ ਕਹਿੰਦੇ ਮੈਂ ਮੰਜੇ ਵੀ ਬੁਣੇ ਆ ਸਾਰਾ ਕੁਝ ਕਰਿਆ ਕਹਿੰਦੇ ਯਾਰ ਕਿਆ ਗੱਲ ਕਰਦੇ ਹੋ ਕਿਆ ਗੱਲ ਕਰਦੇ ਹੋ ਜੀ ਮੇਰੇ ਲਵੇ ਲਿਓ ਮੈਂ ਦੱਸੂ ਕਿਵੇਂ ਬੁਣੀਦਾ ਹੁੰਦਾ ਮੰਜਾ ਜੇ ਚਾਰੇ ਪਾਵੇ ਨਾ ਤੋੜਤੇ ਤੇ ਤਾਂ ਕੀ ਮੈਨੂੰਗਾ ਜੀ ਉਹਦਾ ਝੂਠ ਬੋਲਦਾ ਜੀ ਮੰਜਾ ਬੁਣਨਾ ਕਿ ਖੜਾਉਣਾ ਪਾਵੇ ਹੀ ਤੋੜ ਦੋਗੇ ਸਾਰਾ ਕੁਝ ਹੀ ਖੜਿਆ ਦਾਂਗੇ ਜੀ ਉਹਦਾ ਇੱਕ ਸਟੰਟ ਨੇ ਜੀ ਮੈਂ ਮੰਜੇ ਬੁਣ ਜਾਣਦਾ ਜੀ ਮੈਂ ਪੜਾਕੇ ਵੇਚਦਾ ਰਿਹਾ ਜੀ ਹੁਣ ਐਂ ਤਾਂ ਫਿਰ ਅਸੀਂ ਸਾਰਾ ਕੁਝ ਹੀ ਕਰ ਲੈਂਦੇ ਜੀ ਅਸੀਂ ਖੇਤੀ ਕਰਦੇ ਹਾਂ ਜੀ ਆਪਦੀ ਹੈ ਤੁਸੀਂ ਸਾਡੇ ਨਾਲ ਚੰਨੀ ਨੂੰ ਲਾਓ ਜੀ ਰੇਹ ਦਾ ਥੈਲਾ ਪਾ ਕੇ ਮੋਢੇ ਜਦੋਂ ਗੇੜਾ ਦਿੱਤਾ ਜੇ ਚੰਨੀ ਨਾ ਦਸ ਬੰਦੇ ਚੱਕ ਕੇ ਲੈ ਕੇ ਗਏ ਸਾਨੂੰ ਕਿਹੋ ਜੀ ਉਹਦਾ ਸਟੰਟ ਨੇ ਜੀ ਮਾਨ ਸਾਹਿਬ ਦੇ ਪਾਓ ਥੈਲਾ ਤੁਸੀਂ ਮੋਢੇ 'ਚ ਲੱਗੋ ਜਿਹੜਾ ਲੱਗਦਾ ਉਹਦੇ ਨਾਲ ਹਾਂਜੀ ਮਾਨ ਸਾਹਿਬ ਤਾਂ ਕਹਿੰਦੇ ਨਹੀਂ ਮੈਂ ਕੰਮ ਕਰਿਆ ਐਕਸ਼ਨ ਟਰੈਕਟਰ ਹੁੰਦਾ ਸੀ ਜੀ ਉਸ ਟਾਈਮ ਦੇ ਵਿੱਚ ਜਦੋਂ ਉਹਦੀ ਗੋਲੀ ਟੁੱਟ ਜਾਂਦੀ ਨਾ ਜੀ ਮਾਲ ਕੇ ਸਟੇਅਰਿੰਗ ਦੀ ਜੀ ਉਹ ਮੂਹਰੋਂ ਫੜ ਕੇ ਰੱਸਾ ਪਾ ਕੇ ਐਂ ਸਿੱਧਾ ਕਰ ਲਿਆ ਜੀ ਫਿਰ ਤੋੜ ਲਿਆ ਜੀ ਸਿੱਧਾ ਕਰ ਲਿਆ ਫਿਰ ਤੋੜ ਲਿਆ ਜੀ ਸਾਗੇ ਨਾਲ ਖੱਪਣਾ ਜੀ ਆਪ ਕੱਦੂ ਕਰਨਾ ਜੀ ਆਪ ਕੰਮ ਕਰਨਾ ਜੀ ਸਾਰਾ ਕੰਮ ਕਰਦਾ ਸੀ ਉਹ ਤਾਂ ਦੱਸਦਾ ਨਹੀਂ ਮੈਂ ਕੱਦੂ ਕਰਦਾ ਰਿਹਾ ਜੀ ਫਿਰ ਉਹ ਵੀ ਕਹਿਣ ਲੱਗ ਜੇ ਲੋਕਾਂ ਨੂੰ ਸੁਖਬੀਰ ਬਾਦਲ ਚਰਨਜੀਤ ਚੰਨੀ ਨਵਜੋਤ ਸਿੱਧੂ ਅਤੇ ਭਗਵੰਤ ਮਾਨ ਦਾ ਕੰਪੀਟੀਸ਼ਨ ਕਰਾਈਏ ਖੇਤਾਂ 'ਚ ਜਦੋਂ ਮਰਜ਼ੀ ਕਰਾਓ ਜੀ ਉਹ ਕੰਪੀਟੀਸ਼ਨ ਕਰਦੀ ਨਹੀਂ ਜੀ ਹਾਂਜੀ ਹੁਣ ਮੈਨੂੰ ਆਹ ਲੱਗਦਾ ਜੀ ਉਹਨਾਂ ਨੂੰ ਮੂਲ ਮੋਸ਼ਨ ਜੇ ਲੱਗ ਗਏ ਅੰਗਰੇਜ਼ੀ 'ਚ ਕੀ ਕਹਿੰਦੇ ਹੁੰਦੇ ਨੇ ਟੱਟੀਆਂ ਲੱਗ ਗਈਆਂ ਜੀ ਉਹਨਾਂ ਨੂੰ ਹੁਣ ਸੁਖਬੀਰ ਬਾਦਲ ਗੋਲੀ ਖਾ ਲੈਂਦਾ ਵੱਟ ਕੇ ਉਹ ਫੇਰ ਨਹੀਂ ਹਟਦੀ ਕਹਿੰਦਾ ਸੱਜਰੋ ਸੀ ਐਮ ਭਗਵੰਤ ਮਾਨ ਬਣਾਤਾ ਹੁਣ ਆਪਣਾ ਬਣੂ ਕੀ ਉਹਨਾਂ ਦਾ ਟੈਨਸ਼ਨਾਂ ਪੈ ਗਈਆਂ ਜੀ ਹਾਂਜੀ ਜਿਹੜੇ ਕਹਿੰਦੇ ਉਹ ਮਾਰਦੇ ਸੀ ਸੀ ਐਮ ਕੇਜਰੀਵਾਲ ਬਣਾਉਂਦਾ ਨਹੀਂ ਕੇਜਰੀਵਾਲ ਨੂੰ ਸਭ ਪਤਾ ਜੀ ਪੜ੍ਹਿਆ ਲਿਖਿਆ ਬੰਦਾ ਜੀ ਉਹਨੂੰ ਵੀ ਪਤਾ ਵੀ ਕੌਣ ਸੀ ਐਮ ਦਾ ਚਿਹਰਾ ਬਣਨਾ ਚਾਹੀਦਾ ਤੁਹਾਡੇ ਪਿੰਡ ਦੇ ਕੱਟੜ ਅਕਾਲੀ ਅਤੇ ਕਾਂਗਰਸੀ ਮੈਨੂੰ ਮਿਲਾ ਵੀ ਦਿਓ ਕਿਹੜੇ ਆ ਜਿਹੜੇ ਕਹਿੰਦੇ ਵੀ ਅਸੀਂ ਆਮ ਆਦਮੀ ਪਾਰਟੀ ਨਹੀਂ ਪਾਉਣੀ ਜੀ ਮੇਰੀ ਗੱਲ ਸੁਣੋ ਨਾ ਤਾਂ ਉਰੇ ਕਾਂਗਰਸੀ ਆ ਜੀ ਨਾ ਕੋਈ ਅਕਾਲੀ ਔਰ ਸਾਰੇ ਆਮ ਆਦਮੀ ਪਾਰਟੀ ਵਾਲੇ ਨੇ ਜੀ ਨਹੀਂ ਜਿਹੜੇ ਹੈਗੇ ਸੀ ਉਹ ਦੱਸੋ ਕਿਹੜੇ ਨੇ ਕੋਈ ਵੀ ਨਹੀਂ ਸਾਰੀ ਆਮ ਆਦਮੀ ਪਾਰਟੀ ਵਾਲੇ ਨੇ ਜੀ ਸਾਰੇ ਆਮ ਵਾਲੇ ਨੇ ਜੀ ਕੋਈ ਨਹੀਂ ਹੈਗਾ ਜੀ ਅਕਾਲੀ ਜਾਂ ਕਾਂਗਰਸੀ ਲੱਗਦਾ ਭਗਵੰਤ ਮਾਨ ਸਵਾਰੂਗਾ ਪੰਜਾਬ ਦਾ ਹਾਂ ਜੀ ਸਵਾਰੂਗਾ ਜੀ ਕਿਉਂਕਿ ਸੀਐਮ ਬਣ ਗਿਆ ਇਹਨਾਂ ਨੂੰ ਆਪੇ ਪਿੰਡ ਦਾ ਹੀ ਸਾਡਾ ਕਲਾਸ ਫੈਲੋ ਰਿਹਾ ਜੀ ਤੁਹਾਡੇ ਕਲਾਸ ਫੈਲੋ ਹਾਂ ਜੀ ਪਹਿਲੀ ਤੋਂ ਵੱਧਦੇ ਰਿਹਾ ਜੀ ਮਨੀਟਰ ਰਿਹਾ ਜੀ ਸਾਡਾ ਪੰਜਵੀਂ ਤੱਕ ਭਗਵੰਤ ਮਾਨ ਦਾ ਮਨੀਟਰ ਰਿਹਾ ਭਗਵੰਤ ਮਾਨ ਮਨੀਟਰ ਰਿਹਾ ਜੀ ਸਾਡੀ ਕਲਾਸ ਦਾ ਅੱਛਾ ਤੇ ਉਸ ਤੋਂ ਬਾਅਦ ਸ਼ਹੀਦ ਉਧਮ ਸਿੰਘ ਸੁਨਾਮ ਸਰਕਾਰੀ ਕਾਲਜ 'ਚ ਮੇਰੇ ਨਾਲ ਪੜ੍ਹਦਾ ਰਿਹਾ ਜੀ ਤੇ ਬਹੁਤ ਵਧੀਆ ਮਿਹਨਤੀ ਬੰਦਾ ਜੀ ਬਹੁਤ ਦਿਮਾਗ ਆ ਜੀ ਬੰਦੇ ਦਾ ਸਾਰੇ ਪੰਜਾਬ ਦਾ ਹੀ ਭਲਾ ਸੋਚੂ ਜੀ ਇਹ ਨਹੀਂ ਹੈਗਾ ਵੀ ਸਾਡੇ ਪਿੰਡ ਦਾ ਸਾਰੇ ਪੰਜਾਬ ਦਾ ਭਲਾ ਸੋਚੂਗਾ ਜੀ ਕਰੂਗਾ ਜੀ ਤੇ ਭ੍ਰਿਸ਼ਟਾਚਾਰ ਖਤਮ ਹੋਊਗਾ ਜੀ ਇਮਾਨਦਾਰ ਬੰਦਾ ਜੀ ਇਮਾਨਦਾਰੀ ਨਾਲ ਕੰਮ ਕਰੂਗਾ ਜੀ ਤੇ ਜੋ ਜਿਹੜੇ ਵਾਅਦੇ ਆਏ ਨਹੀਂ ਹੈਗਾ ਜੀ ਜਿਵੇਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਹਿੰਦਾ ਸੀ ਮੈਂ ਵਾਅਦੇ ਕਰੂ ਲੋਕਾਂ ਨਾਲ ਵਾਅਦੇ ਕਰ ਲਏ ਤੇ ਜੀ ਕੋਈ ਪੂਰ ਨਹੀਂ ਉਤਰਿਆ ਜੀ ਉਹਨੇ ਕੁਛ ਨਹੀਂ ਕਰਿਆ ਜੀ ਇਹ ਜਿੰਨੀਆਂ ਵੀ ਗਰੰਟੀਆਂ ਦਿੱਤੀਆਂ ਨੇ ਕੇਜਰੀਵਾਲ ਨੇ ਪੂਰੀਆਂ ਕਰਨਗੇ ਜੀ ਇਹੋ ਜਿਹੀ ਗੱਲ ਨਹੀਂ ਹੈਗੀ ਬੜੀਆਂ ਮੱਛੀਆਂ ਨੂੰ ਫੜ ਕੇ ਮਗਰ ਮੱਛਾਂ ਨੂੰ ਫੜ ਕੇ ਅੰਦਰ ਠੋਕ ਦੇਗਾ ਹਾਂ ਜੀ ਠੋਕੂਗਾ ਜੀ ਉਹਨਾਂ ਦੀ ਅੱਖਾਂ ਜੀ ਉਹਨਾਂ ਦੀ ਕਰਨਾ ਸਾਰਾ ਕੰਗਾ ਜੀ ਜਿਵੇਂ ਕਹਿੰਦੇ ਨੇ ਕੇਜਰੀਵਾਲ ਸਾਹਿਬ ਕਿੱਥੋਂ ਦੇਣਗੇ ਪੈਸੇ ਇਹ ਤਾਂ ਜੀ ਰੇਤਾ ਮਾਫੀਆ 'ਚ ਹੀ ਆ ਜਾਣਗੇ ਇੰਨੇ ਪੈਸੇ ਤਾਂ ਜੀ ਹਾਂਜੀ ਇਹ ਰੇਤਾ ਮਾਫੀ ਰੇਤਾ ਤੁਸੀਂ ਬਾਈ ਇਸ ਗੱਲ ਦੇ ਨਾਲ ਹੋ ਵੀ 18 ਸਾਲ ਦੀਆਂ ਉੱਤੇ ਦੀਆਂ ਔਰਤਾਂ ਨੂੰ 1000 ਰੁਪਏ ਮਿਲਣਾ ਚਾਹੀਦਾ ਯਾਰ ਨੌਕਰੀਆਂ ਦੀ ਗੱਲ ਕਰੋ ਬਾਈ ਜੀ ਮਿਲਣਾ ਚਾਹੀਦਾ ਜੀ ਔਰਤ ਦੀ ਵੀ ਸੁਣਨੀ ਚਾਹੀਦੀ ਹੈ ਜੀ ਅਤੇ ਔਰਤ ਨੂੰ ਨੌਕਰੀ ਦਿਓ ਨਾ ਬਾਈ ਬਾਈ ਰੁਜ਼ਗਾਰ ਦਿਓ ਰੁਜ਼ਗਾਰ ਵੀ ਜਿਹੜੀ ਪੜ੍ਹੀ ਲਿਖੀ ਔਰਤਾਂ ਨੂੰ ਰੁਜ਼ਗਾਰ ਵੀ ਮਿਲੂਗਾ ਜੀ ਠੀਕ ਆ ਜੀ ਪੜ੍ਹੇ ਲਿਖੇ ਬੰਦੇ ਨੂੰ ਰੁਜ਼ਗਾਰ ਮਿਲੂਗਾ ਹੁਣ ਇੱਕ ਗੱਲ ਹੋਰ ਹੋ ਜਾਂਦੀ ਹੈ ਜੀ ਮੈਂ ਵੀ ਕਿਸਾਨ ਹਾਂ ਜੀ
मैं भी किसान हाँ जी, मतलब कि जो मेरा प्यो मर गया जी मैं अनपढ़ा जी, मैनू नौकरी देती जी, ठीक है। जिहड़ा बंदा इन्नी मेहनत करके पढ़ के आपदे माँ प्यो का सारा कुछ बेच के, माँ प्यो सारा कुछ बेच के बच्चे ते ला के उन्हूं इन्ना पढ़ाउंदे ने, उहदी नौकरी करनी कोई ख्याल ही नहीं जी, उहनूं नौकरी मिलनी चाहीदी है जी। जे मेरा प्यो किसी घर च मर गया मैनू नौकरी की कोई लोड़ नहीं, नौकरी वह बंदे नूं मिलनी चाहीदी है जिहड़ा नौकरी दे काबिल आ जी। तो बिल्कुल भाणका मंगू भाई, रात भी तुहाडी जिहड़ी असीं गलबात करवाई सी, पिंड भी दिखा दईए तुहानूं, पिंड दे विच पूरियां रौनकां जिहड़ियां देखण नूं मिल रहियां ने, सो तुहानूं जरूर दिखायो जी। सो इस वेले देख सकते हो वड्डी वड्डी स्क्रीन जिहड़ी हैगी आ लगाई गई है, ते औरतां भी शामिल ने, पिंड दे पिंड दीआं औरतां भी आईआं होईआं ने। ਮਾਤਾਵਾਂ ਵੀ ਭੰਗੜੇ ਪਾ ਰਹੀਆਂ ਨੇ, ਬਾਪੂ ਪੁੱਤ ਤੁਹਾਡਾ ਜਿਹੜਾ ਭਤੀਜਾ ਲੱਗਦਾ ਜੀ, ਭਤੀਜਾ ਲੱਗਦਾ ਤੁਸੀਂ ਚਾਚਾ ਜੀ ਟਿਕਤਾਇਆ ਜੀ, ਚਾਚਾ ਤੇ ਅੱਜ ਭਤੀਜੇ ਨੂੰ ਸੀਐਮ ਮਤਲਬ ਕਿ ਮੁੱਖ ਮੰਤਰੀ ਬਣਾਉਣ ਲੱਗੇ ਆ ਆਮ ਆਦਮੀ ਪਾਰਟੀ ਵਾਲੇ। ਹਾਂਜੀ ਧੰਨਵਾਦ ਉਹਨਾਂ ਦਾ ਵੀ, ਮਹਾਰਾਜ ਦਾ ਵੀ ਸ਼ੁਕਰ ਹੈ ਸੱਚੇ ਪਾਤਸ਼ਾਹ ਇਹ ਧਰਤੀ ਨੂੰ ਚਾਰ ਚੰਨ ਲਾਏ, ਲੋਕ ਲੱਗਦਾ ਬਣਾਉਣਗੇ ਲੋਕ। ਹਾਂਜੀ ਹਾਂਜੀ ਬਣਾਉਣਗੇ ਜੀ। ਕੀ ਚਾਹੁੰਦੇ ਬਈ ਤੁਸੀਂ ਆਪਣੇ ਭਤੀਜੇ ਨੂੰ ਆਪਣੇ ਪੁੱਤ ਨੂੰ ਕੀ ਕਹਿੰਦੇ ਆ? ਅਸੀਂ ਕਹਿੰਦੇ ਵੀ ਸਭ ਮੁੱਖ ਮੰਤਰੀ ਬਣੇ, ਸਾਰੀ ਦੁਨੀਆਂ ਦਾ ਸੁਧਾਰ ਕਰੂ ਹੋਊਗਾ। ਉਹਨੂੰ ਕਹਿੰਦੇ ਹੋ ਬਈ ਭਾਈ ਇਨਸਾਫ ਕਰੀ? ਹਾਂ ਇਨਸਾਫ ਕਰੀ ਕਹਿੰਦੇ ਹੋ? ਹਾਂਜੀ ਹਾਂ ਕਹਿੰਦੇ। ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ। ਹਾਂ ਕੀ ਨਾਮ ਹੈ ਜੀ? ਹਰਗੁਰ ਸਿੰਘ। ਕਿੰਨੀ ਕੁ ਖੁਸ਼ੀ ਹੈ ਜੀ ਖੜਕ ਸਿੰਘ ਜੀ? ਬਹੁਤ ਰੱਬ ਦੇ ਹੁਕਮਾਂ, ਪਰਮਾਤਮਾ ਨਾਮ ਹੀ ਖੜਕ ਹੈ ਪੂਰਾ, ਜਿਵੇਂ ਬੱਲੇ ਬੱਲੇ ਕਰਾਉਣਾ ਲੱਗਦਾ ਵੀ ਅੱਜ ਭਗਵੰਤ ਕਦੇ ਤੁਹਾਨੂੰ ਇਸ ਤਰ੍ਹਾਂ ਦਾ ਹੈਗਾ ਸੀ ਵੀ ਸਾਡੇ ਪਿੰਡ ਤੋਂ ਏਡਾ ਵੱਡਾ ਸਾਨੂੰ ਹੈਗਾ ਸੀਗਾ ਭਰੋਸਾ ਸਾਡੇ ਕਰਾਊਗਾ, ਗੱਲਾਂ ਪਸੰਦ ਕਰਦੇ ਭਗਵੰਤ ਮਾਨ ਦੇ ਸੀਰੀ ਸੀ ਕਿਵੇਂ ਦਿਆ, ਨਾਲ ਦਾ ਤਜੁਰਬਾ ਕਿਵੇਂ ਦਾ ਸੀ, ਭਗਵੰਤ ਮਾਨ ਕਿਵੇਂ ਸੀ? ਕਿਵੇਂ ਬਚਪਨ ਤੋਂ ਇਹਦੀਆਂ ਗੱਲਾਂ ਇਹੀ ਵਧੀਆ ਤੀਆਂ ਗੀਆਂ, ਬਸ ਲੀਡਰਾਂ ਨੂੰ ਕਹਿਣਾ ਵੀ ਤੁਸੀਂ ਐਂ ਖਾਂਦੇ ਹੋ ਤੁਸੀਂ ਫਲਾਣਾ ਕੁਛ ਕਰਦੇ ਹੋ ਜੀ, ਹੈਨਾ ਵੀ ਪੰਜਾਬ ਦੇ ਵਿੱਚ। ਦੇਖੋ ਜੀ ਇਹ ਭਗਵੰਤ ਮਾਨ ਸਾਹਿਬ ਦੇ ਜੇ ਮੁੱਖ ਮੰਤਰੀ ਬਣਦੇ ਨੇ ਤਾਂ ਇਹ ਸੀਰੀ ਰਹੇ ਨੇ ਉਹਨਾਂ ਦੇ। ਕੀ ਨਾਮ ਤੁਹਾਡਾ? ਮੇਰਾ ਨਾਮ ਮਹਿਤਾ ਜੀ। ਮਹਿਤਾ, ਮਹਿਤਾ ਜੀ ਭਗਵੰਤ ਮਾਨ ਦੇ ਨਾਲ ਕੰਮ ਕਰਦੇ ਸੀ? ਕਰੇ ਨੇ ਜੀ, ਕਰੇ ਨੇ, ਕਾਲ ਖੁਲ ਘੜੇ ਨੇ ਸੀਗੇ। ਆਪ ਵੀ ਕਰਦੇ ਸੀ ਕਿ ਤੁਹਾਨੂੰ ਇਹ ਕਰਵਾਉਂਦੇ ਸੀ? ਨਾ ਆਪ ਵੀ ਕਰਦੇ ਸੀਗੇ। ਅੱਛਾ, ਕਰਦੇ ਸੀ। ਕਦੇ ਮੱਦੇ ਦੇ ਵੈਸੇ ਵੀ ਪੈਸਿਆਂ ਦੀ ਕਰ ਦਿੰਦਾ ਸੀ ਭਗਵੰਤ? ਭਗਵੰਤ ਕਦੇ ਮੱਦੇ ਦੇ ਕਰ ਦਿੰਦੇ ਸੀ ਪੈਸਿਆਂ ਦੀ? ਪੈਸਿਆਂ ਦੀ ਹਾਂ ਕਰਦਾ ਜਾਂ ਨਾ ਦਾ ਹੋਦੀ ਗੱਲ, ਉਹਦਾ ਬਾਪ ਮਾਸਟਰ ਸੀਗਾ, ਪੈਸੇ ਪੂਸੇ ਦਾ ਘਾਟ ਨਹੀਂ ਤੇ ਲਾ ਦੀ। ਅੱਛਾ, ਹਾਂ ਕੋਈ ਘਾਟ ਨਹੀਂ ਜੀ ਪੈਸੇ ਤੋਂ, ਪੈਸੇ ਤਾਂ ਬਹੁਤ। ਤੁਹਾਨੂੰ ਤਾਂ ਨਹੀਂ ਕਦੇ ਮਿਲ ਕੇ? ਨਾ ਨਾ ਮੈਨੂੰ ਵੀ ਨਹੀਂ ਕਦੇ ਤੰਗੀ ਕੱਟਣ ਦਿੱਤੀ, ਵਧੀਆ ਸਤਿਕਾਰ ਕਰਦਾ ਸੀ। ਹਾਂ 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 ਪੂਰਾ ਜ਼ਰੂਰ।
हाँ जी बहुत खुश दिल ने बंदे ने जी ते बहुत ज्यादा प्यार करते ने अपने पिंड नु आदे परिवार नु ता करने सारे पंजाब नु करते ने जी तुहानू लगदा भाई किते ए ना होवे जी भी जे मजाक करदे सीगे पंजाब दा मजाक बना के रख देने जां फिर पंजाब नु ओदा भला कर सकेगा भगवंत मान नहीं जी ए जड़ियां जेड़े पहला बचपन तो उहनां दे दिल च खुबियां होईयां ने घाटा पंजाब नु जो रहियां ने ओ उहनां ने हुण जदों आपदे हाथ च कमारा गए उहनां पूरियां करनी जी अपने पंजाब दीआं घाटां सारियां तुहाडे नाल गल्लां आम तौर ते भगवंत मान करदा होणा कदे जां परिवार दे विच किवें दीआं गल्लां किवें दा दर्द रहिंदा उहदे दिल च बहुत ज्यादा दर्द है जी जिवें आपां नूं अपने बच्चे दा अफसोस हुंदा है जदों कोई गलत राहे पै जाए उन्ना अफसोस उहनूं अपने पंजाब दा है जी इस वक्त उहनूं ऐ हो रहा भी बस मेरा सुपना पूरा हो जाए मैं यही सेवा देना चाहुंदा पंजाब नूं ਲੱਗਦਾ ਵੀ ਹੁਣ ਬਈ ਪੰਜਾਬ ਨੂੰ ਇੱਕ ਲੋਕਾਂ ਨੇ ਜਦੋਂ ਵੋਟਾਂ ਪਾਈਆਂ ਏ ਸੀਐਮ ਚਿਹਰੇ ਲਈ ਭਗਵੰਤ ਮਾਨ ਨੂੰ ਚੁਣਿਆ ਤਾਂ ਭਗਵੰਤ ਮਾਨ ਉਹਨਾਂ ਦੀਆਂ ਆਸਾਂ ਦੇ ਉੱਤੇ ਪੂਰੇ ਉਤਰਨਗੇ ਹਾਂਜੀ ਬਹੁਤ ਜ਼ਿਆਦਾ ਸਾਨੂੰ ਆਪ ਨੂੰ ਵਿਸ਼ਵਾਸ ਹੈ ਜੀ ਸਾਡੇ ਵੀਰ ਜੀ ਇਹੋ ਜਿਹਾ ਧੋਖਾ ਨਹੀਂ ਕਰਨਗੇ ਪੰਜਾਬ ਨਾਲ ਕਿ ਕੋਈ ਗੱਲ ਦੀ ਕਮੀ ਰੱਖ ਜਾਣਗੇ ਉੱਥੇ ਨਹੀਂ ਗਏ ਤੁਸੀਂ ਉੱਥੇ ਨਹੀਂ ਗਏ ਫੰਕਸ਼ਨ ਦੇ ਉੱਤੇ ਨਹੀਂ ਗਏ ਤੁਸੀਂ ਫੰਕਸ਼ਨ ਸਾਨੂੰ ਉਰੇ ਪਿੰਡ 'ਚ ਫੰਕਸ਼ਨ ਬਹੁਤ ਵੱਡਾ ਹੋ ਰਿਹਾ ਜੀ ਅਸੀਂ ਆਪਣੇ ਪਿੰਡ ਨੂੰ ਕਿਵੇਂ ਪਿੱਛੇ ਕਰਦੇ ਜੀ ਸਾਨੂੰ ਉਰੇ ਬਹੁਤ ਜ਼ਿਆਦਾ ਖੁਸ਼ੀ ਹੈ ਜਿਹੜੇ ਸਾਡੇ ਪਿੰਡ 'ਚੋਂ ਸਾਡਾ ਸਰਕਾਰ ਉੱਠੇ ਜੀ ਅੱਜ ਸ਼ੁਕਰੀਆ ਜੀ ਅਸੀਂ ਭਗਵੰਤ ਮਾਨ ਦੇ ਭਾਬੀ ਜੀ ਜਿਨ੍ਹਾਂ ਦਾ ਕਹਿਣਾ ਹੈ ਵੀ ਭਗਵੰਤ ਮਾਨ ਜੇਕਰ ਮੁੱਖ ਮੰਤਰੀ ਬਣ ਜਾਂਦੇ ਨੇ ਤਾਂ ਪੰਜਾਬ ਦਾ ਭਲਾ ਕਰਨਗੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਵੀ ਭਗਵੰਤ ਮਾਨ ਅਜਿਹੀਆਂ ਗੱਲਾਂ ਕਰਦੇ ਨੇ ਵੀ ਉਹਨਾਂ ਦੇ ਅੰਦਰੋਂ ਇੱਕ ਦਰਦ ਝਲਕਦਾ ਹੈ ਪਰ ਹੁਣ ਵੇਖਣਾ ਹੋਵੇਗਾ ਸੀਐਮ ਚਿਹਰੇ ਦੇ ਐਲਾਨ ਤੋਂ ਬਾਅਦ ਕੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਬਣਦੇ ਨੇ ਕੀ ਲੋਕ ਉਹਨਾਂ ਨੂੰ ਅਸੈਪਟ ਕਰਦੇ ਨੇ ਅਤੇ ਜੇਕਰ ਭਗਵੰਤ ਮਾਨ ਮੁੱਖ ਮੰਤਰੀ ਬਣ ਜਾਂਦੇ ਨੇ ਤਾਂ ਇਹ ਵੀ ਵੇਖਣਾ ਹੋਊਗਾ ਵੀ ਪੰਜਾਬ ਦਾ ਭਲਾ ਹੁੰਦਾ ਹੈ ਜਾਂ ਫਿਰ ਨਹੀਂ ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ ਪੰਜਾਬੀ ਲੋਕ ਚੈਨਲ ਪਿੰਡ ਸਤੌਜ